Stuck with awkward silences in Punjabi? Let's fix that with easy small talk. Where are you from? ਤੁਸੀਂ ਕਿੱਥੋਂ ਹੋ? ਤੁਸੀਂ ਕਿੱਥੋਂ ਹੋ? What is your name? ਤੁਹਾਡਾ ਨਾਮ ਕੀ ਹੈ? ਤੁਹਾਡਾ ਨਾਮ ਕੀ ਹੈ? What do you do? ਤੁਸੀਂ ਕੀ ਕਰਦੇ ਹੋ? ਤੁਸੀਂ ਕੀ ਕਰਦੇ ਹੋ? How is your family? ਤੁਹਾਡਾ ਟੱਬਰ ਕਿਵੇਂ ਹੈ? ਤੁਹਾਡਾ ਟੱਬਰ ਕਿਵੇਂ ਹੈ? Do you live nearby? ਤੁਸੀਂ ਨੇੜੇ ਰਹਿੰਦੇ ਹੋ? ਤੁਸੀਂ ਨੇੜੇ ਰਹਿੰਦੇ ਹੋ? How long have you lived here? ਤੁਸੀਂ ਇੱਥੇ ਕਿੰਨੇ ਸਮੇਂ ਤੋਂ ਰਹਿ ਰਹੇ ਹੋ? ਤੁਸੀਂ ਇੱਥੇ ਕਿੰਨੇ ਸਮੇਂ ਤੋਂ ਰਹਿ ਰਹੇ ਹੋ? Nice to meet you. ਤੁਹਾਨੂੰ ਮਿਲ ਕੇ ਖੁਸ਼ੀ ਹੋਈ. ਤੁਹਾਨੂੰ ਮਿਲ ਕੇ ਖੁਸ਼ੀ ਹੋਈ. Or ਤੁਹਾਨੂੰ ਮਿਲ ਕੇ ਚੰਗਾ ਲੱਗਿਆ. ਤੁਹਾਨੂੰ ਮਿਲ ਕੇ ਚੰਗਾ ਲੱਗਿਆ. Have you been here before? ਤੁਸੀਂ ਇੱਥੇ ਪਹਿਲਾਂ ਆਏ ਹੋ? ਤੁਸੀਂ ਇੱਥੇ ਪਹਿਲਾਂ ਆਏ ਹੋ? Are you here by yourself? ਤੁਸੀਂ ਇੱਥੇ ਇਕੱਲੇ ਆਏ ਹੋ? ਤੁਸੀਂ ਇੱਥੇ ਇਕੱਲੇ ਆਏ ਹੋ? What do you think about this place? ਤੁਸੀਂ ਇਸ ਥਾਂ ਬਾਰੇ ਕੀ ਸੋਚਦੇ ਹੋ? ਤੁਸੀਂ ਇਸ ਥਾਂ ਬਾਰੇ ਕੀ ਸੋਚਦੇ ਹੋ?